सागर दे विच मोती चमके अंबर चमके तारे, सागर दे विच मोती चमके अंबर चमके तारे, नीक तेरे नीक तेरे कोके दे, नीक तेरे कोके दे, कोके दे आशिक हो गए सारे, नीक तेरे कोके दे, कोके दे आशिक हो गए सारे, नीक तेरे कोके दे। इश्क देव विच डुब के कल्ला रुतबा वांग खुदाई, दुनिया दा हर शहर लिखूगा तेरे नाम रबाई, इश्क देव विच डुब के कल्ला रुतबा वांग खुदाई, दुनिया दा हर शहर लिखूगा तेरे नाम रबाई, मस्ती विच हरदीप ने गाउणे, मस्ती विच हरदीप ने गाउणे तेरे रूप नजारे, नीक तेरे नीक तेरे नीक तेरे कोके दे, नीक तेरे कोके दे, कोके दे आशिक हो गए सारे, नीक तेरे कोके दे। सत श्री अकाल दोस्तों, मैं तो अपना भाई हरदीप, अज बड़ा भागा वाला दिन है कि दास का नवा गाना कोका 2023 में पिछले जो अमेरिका शो करन गया सी नवंबर दिसंबर च, तो उत्थे मैं बहुत वधिया करैक्टर मिलिया दविंदर देव जिहदा जी निकने जिवें के बीट तो कटारिए तो के बीट बनाता, इतना दविंदर तो देव बनाता। देव फरीकिया तो बाद एक नवा देव संघ मिलिया महाराज जी की कलम होर बल बख्शे, तो बहुत सभ्याचार गीत लिखा थी उन्होंने, तो 6 महीने रिसर्च की, तो फिर हैप्पी नागरा साहब वाइट रिकॉर्ड वाले डिस्कस किया, कहते भी नवी चीज़ है नवा गाना, तो जस्सी ने वीडियो बनाया, साड़ी टीम है सारी, तो मैं सारे का अपने पत्रकार, मेरे पत्रकार नहीं आए, मेरे भरा वे छोटे सारे आए हैं, खास करके भुपिंदर भाजी का IAS, ये कला बहुत प्रया प्यार करते हैं, शेखों भाई जी उधर यारी जट की तूह का मोछा तो कदम की बचालियाँ टुट दी, जगतार भुलड़ जी राणा सामने खड़ा है, त्रिलोचन भाजी अपना, हैप्पी नागरा साहब सूफी गायक वो भाई का ना बाद चला लेट आया बहुत सोहना गायक खर्चे अपना, जिधर भी गाना जल्दी आ रहा मार्केट धियाँ, तो अजायब ओजला साहब जिन्होंने कितने लिखा से एक होर सितारा चढ़िया गायकी अंबर से, जो मैं एक हॉकी का प्लेयर से इंडिया के कैंप लाए थे, तो यह साडा भाई है अजायब ओजला, तो थोड़ी चुपड़ी शक्कर करके थोड़ा लेट हो गया, तो पर ताली मारो, तो साड़ी पंजाबी गायकी का प्रोड्यूसर एंड डायरेक्टर थम एक्टर जो बुलाइए, मेरा छोटा भरा दर्शन औलख जी एक महफिल तशरीफ फरमा ने, तो बाल मकान शर्मा जी परसों जो असं शेखो साहब न डिस्कस कर रहे थे, ये सारा अज का जो उपराला भुपिंदर भाजी का किया गया, तो जो डिस्कस की, तो जो मिलाया फोन ये कहते मैं 12:30 जाना, तो पर सरपंच साहब के पोस्टर रिलीज से मैं जरूर आना, तो ये भागा का दिन है, राणा जी जगतपुरे तो जसपाल भाई जी गुरलाल गिल ते होर कोई जी कटारिया साहब इन्होंने बहुत इन्हें सफर किया, जस्सी भाजी बैठे है, ये वो वेलिया ने गुरदास तो लैके हरदीप तक मोढ़े से कैमरा रख के इन्होंने, तो अपने मोहाली का चंडीगढ़ के मीडिया का मैं बहुत धन्यवादी हाँ, बॉबी बाजवा जी हो गए वो सत्ती बैठा है सतरंग, तो मेरी परसों जानकारी कोका ये है जी, कोका एक मुटियार का गहना है, तो बाकी कोका तुम साढ़े सामने हफ्ते तक आ ही जाना, तो मैं गा के सुना को सागर दे विच मोती चमके अंबर चमके तारे, सागर दे विच मोती चमके अंबर चमके तारे, नीक तेरे नीक तेरे कोके दे, नीक तेरे कोके दे, कोके दे आशिक हो गए सारे, नीक तेरे कोके दे, कोके दे आशिक हो गए सारे, नीक तेरे कोके दे। इश्क देव विच डुब के कल्ला रुतबा वांग खुदाई, दुनिया दा हर शहर लिखूगा तेरे नाम रबाई, इश्क देव विच डुब के कल्ला रुतबा वांग खुदाई, दुनिया दा हर शहर लिखूगा तेरे नाम रबाई,
ਮਸਤੀ ਵਿੱਚ ਹਰਦੀਪ ਨੇ ਗਾਉਣੇ, ਮਸਤੀ ਵਿੱਚ ਹਰਦੀਪ ਨੇ ਗਾਉਣੇ, ਤੇਰੇ ਰੂਪ ਨਜ਼ਾਰੇ ਨੀਕ ਤੇਰੇ, ਨੀਕ ਤੇਰੇ, ਨੀਕ ਤੇਰੇ ਕੋਕੇ ਦੇ, ਨੀਕ ਤੇਰੇ ਕੋਕੇ ਦੇ, ਕੋਕੇ ਦੇ ਆਸ਼ਕ ਹੋ ਗਏ ਸਾਰੇ, ਨੀਕ ਤੇਰੇ ਕੋਕੇ ਦੇ। ਇਸ ਕੋਕੇ ਦਾ ਜਿਹੜਾ ਵੀਡੀਓ ਬਣਿਆ ਲੁਧਿਆਣੇ ਦੀਆਂ ਬਹੁਤ ਵਧੀਆ ਸੱਭਿਆਚਾਰਕ ਲੇਖਾਂ 'ਚ ਬਣਾਇਆ, ਤੇ ਹਰਦੀਪ ਬਾਈ ਨੇ ਅੱਜ ਤੱਕ 40 ਸਾਲ 'ਚ ਜੋ ਕੁਛ ਗਾਇਆ, ਮੈਂ ਆਪਣੇ ਹਿੱਕ ਦੇ ਜ਼ੋਰ ਨਾਲ ਦਾਅਵੇ ਨਾਲ ਕਹਿ ਰਿਹਾ, ਆਪਣੇ ਮੀਡੀਆ ਸਾਹਮਣੇ ਬਿਲਕੁਲ ਸਾਫ਼ ਸੁਥਰਾ ਗਾਇਆ, ਪਰਿਵਾਰ 'ਚ ਬਹਿ ਕੇ ਸੁਣਨ ਵਾਲਾ ਗਾਇਆ। ਅਤੇ ਮੇਰਾ ਬੇਟਾ ਜਸ਼ਨ ਵੀ ਜਿਹੜਾ ਬਾਲੀਵੁੱਡ ਐਸੇ ਆਰਟਿਸਟ ਹੈ, ਉਹਨੂੰ ਵੀ ਇਹੀ ਚੀਜ਼ ਸਮਝਾਈ ਹੈ, ਜਿਵੇਂ ਪੰਜਾਬੀ ਦੇ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜ ਦੇ ਨਾਲ। ਤੇ ਬਾਲਮੁਖ ਗਾਂਧੀ ਮੈਂ ਬਹੁਤ ਟੂਰ ਲਾਇਆ ਸਾਰੇ, ਤੇ ਅੱਜ ਆਪਾਂ ਕੋਕੇ ਦੀ ਗੱਲ ਕਰਨੀ ਹੈ, ਕੋਕੇ ਬਾਰੇ ਤੁਸੀਂ ਦੱਸ। ਦੇਖੋ ਕੋਕਾ ਜਿਹੜਾ ਜੀ ਬਾਈ ਜੀ ਨੇ ਇਸ ਪੰਜਾਬੀ ਸੱਭਿਆਚਾਰ ਵਿੱਚ ਜਿੰਨੇ ਵੀ ਗੀਤ ਕੋਕੇ 'ਤੇ ਆਏ ਆ ਉਹ ਸੁਪਰਡੁਪ ਹਿੱਟ ਰਹੇ ਆ, ਚਾਹੇ ਉਹ ਸਰਦੂਲ ਬਾਈ ਜੀ ਨੇ ਗਾਇਆ ਸੀਗਾ ਕੋਕਾ ਦਾ, ਅਤੇ ਕੋਕਾ ਭੱਲਾ ਜੀ ਨੇ ਡੜਿਆ ਸੀ। ਕੋਕਾ ਜਿਹੜਾ ਲਫ਼ਜ਼ ਆ ਇਹ ਆਪਣੇ ਆਪ 'ਚ ਪੰਜਾਬੀ ਸ਼ਬਦਾਂ ਦੇ ਜਿਹੜਾ ਹਜੱਸੀ ਨੇ ਗਾਇਆ ਸੀ। ਸੋ ਕੋਕੇ 'ਤੇ ਜਿਹੜਾ ਅੱਜ ਹਰਦੀਪ ਬਾਈ ਜੀ ਨੇ ਹੁਣ ਸਾਨੂੰ ਵਰਗੀ ਪੇਸ਼ ਕੀਤੀ ਆ, ਅਤੇ ਅਸੀਂ ਪੰਜਾਬੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਬਾਈ ਜੀ ਅਸੀਂ ਜਿਹੜਾ ਕਹਿੰਦੇ 62 ਨੂੰ ਪੁੱਠਾ ਕਰ ਦਿਓ 26, ਸਾਡਾ ਬਾਈ 26 ਦਾ ਬਹੁਤ ਵੱਡਾ ਸਾਡਾ ਸਭਿਆਚਾਰ ਦਾ ਅੰਗ ਹੈ ਕੋਕਾ, ਤੇ ਬਾਈ ਜੀ ਨੇ ਕੋਕਾ ਵਾਕਈ ਕੋਕਾ ਜੜਿਆ, ਤੇ ਦੇਵ ਬਾਈ ਜੀ ਨੇ ਬਹੁਤ ਵਧੀਆ ਲਿਖਿਆ, ਤੇ ਪੂਰੀ ਜੀ ਨੂੰ ਜੱਸੀ ਜੀ ਨੂੰ ਇਹਨਾਂ ਦੀ ਸਾਰੇ ਜਿੰਨਾ ਵੀ ਸਾਥ ਦਿੱਤਾ ਗਾਣੇ ਦੇ ਵਿੱਚ ਦਿਲੋਂ ਧੰਨਵਾਦ ਆ ਅਤੇ ਸਤਿਕਾਰ ਆ, ਅਤੇ ਸਾਰਿਆਂ ਨੂੰ ਬੇਨਤੀ ਕਰਦੇ ਵੀ ਕੋਕੇ ਨੂੰ ਬਹੁਤ ਸਾਰਾ ਪਿਆਰ ਦੇਣਾ, ਅਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ। ਅੱਜ ਅਸੀਂ ਬੜਾ ਹੀ ਮੁਬਾਰਕ ਮੌਕਾ, ਇਹ ਸਾਡੇ ਵੱਡੇ ਭਾਜੀ ਬਾਈ ਹਰਦੀਪ ਜੀ ਦਾ ਗਾਣਾ ਰਿਲੀਜ਼ ਹੋ ਰਿਹਾ। ਬਾਈ ਜੀ ਨੂੰ ਮੈਂ ਹੱਸਦਾ ਹੁੰਦਾ ਅੱਗੇ ਵੀ ਅਸੀਂ ਜਦੋਂ ਛੋਟੇ ਛੋਟੇ ਸੀ ਉਦੋਂ ਤੁਹਾਡੇ ਗਾਣੇ ਸੁਣਦੇ ਸੀ, ਤੇ ਸ਼ਹਿਰ ਪਟਿਆਲੇ ਦੇ ਜਦੋਂ ਬਾਈ ਜੀ ਪਹਿਲੀ ਵਾਰੀ ਮੈਂ ਇਹਨਾਂ ਦਾ ਸਟੇਜ ਤੋਂ ਸੁਣਿਆ, ਜਿਵੇਂ ਫਰੀਦਕੋਟ ਦੀ ਗੱਲ ਆ, ਉਹ ਇਹਨਾਂ ਨੂੰ ਜਦੋਂ ਯਾਦ ਕਰਾਇਆ, ਮੈਂ ਛੋਟਾ ਜਿਹਾ ਸੀ ਪਹਿਲਾਂ ਦਾ 7-8 ਸਾਲ ਦਾ, ਤੇ ਅਸੀਂ ਕਮਲੇ ਵਾਂਗੂ ਇੱਕ ਗਾਣੇ ਤੇ ਨੱਚੀ ਗਏ, ਤੇ ਬਾਈ ਜੀ ਵਾਰੀ ਵਾਰੀ ਉਹੀ ਸੁਣਾਈ ਜਾਣ, ਮਤਲਬ ਇੰਨਾ ਕੁ ਹਿੱਟ ਗਾਣਾ ਸੀ ਉਹ। ਮੈਨੂੰ ਲੱਗਦਾ ਨਹੀਂ ਵੀ ਪੰਜਾਬ ਤੋਂ ਬਾਹਰ ਵੀ ਸਾਰੇ ਇੰਡੀਆ 'ਚ ਕੋਈ ਇਹੋ ਜਿਹਾ ਪੰਜਾਬੀ ਜਿੱਥੇ ਵੀ ਬੈਠਾ ਨਹੀਂ ਚੱਲਿਆ ਹੋਣਾ। ਔਰ ਜਦੋਂ ਮੁਲਾਕਾਤ ਇਹਨਾਂ ਨਾਲ ਪਿੱਛੇ ਜੇ ਹੋਈ, ਤੇ ਮੈਂ ਕਹਾਂ ਤੁਸੀਂ ਉਹੋ ਜਿਹੇ ਪਏ ਜੀ, ਅਸੀਂ ਤਾਂ ਬੁੜੇ ਹੋ ਗਏ ਹੁਣ, ਮਤਲਬ ਲਿਟਰਲੀ ਇਹਨਾਂ ਦੀ ਜੋ ਫਿਜ਼ੀਕ ਆ ਉਸੇ ਤਰ੍ਹਾਂ ਦੀ। ਔਰ ਵੱਡੀ ਗੱਲ ਜਦੋਂ ਇਹਨਾਂ ਦੀ ਆਵਾਜ਼ ਸੁਣਦੇ ਆ, ਆਵਾਜ਼ ਦੇ ਵਿੱਚ ਇੰਪਰੂਵਮੈਂਟ ਹੀ ਹੋਈ ਆ ਪਹਿਲਾਂ ਨਾਲੋਂ ਹੀ, ਔਰ ਬੜੀ ਅੱਛੀ ਆਵਾਜ਼ ਆ। ਕੋਕਾ ਜਿਵੇਂ ਤੁਸੀਂ ਇਹ ਸੁਣਿਆ, ਕੋਕਾ ਅਸੀਂ ਵੀ ਬਾਈ ਜੀ ਤੋਂ ਪਹਿਲਾਂ ਸੁਣਿਆ, ਪੂਰਾ ਸੁਣਿਆ, ਔਰ ਜੋ ਆਵਾਜ਼ ਆ ਉਹਦੇ 'ਚ ਉਹੀ ਗੜਕ ਆ, ਉਹੀ ਪੰਜਾਬੀਆਂ ਲਈ ਪਿਆਰ ਆ, ਔਰ ਮੈਨੂੰ ਉਹੀ ਮੜਕ ਆ, ਔਰ ਉਹੀ ਫਿਜ਼ੀਕ ਆ। ਔਰ ਜਦੋਂ ਤੁਸੀਂ ਸੁਣੋਗੇ ਔਰ ਜਦੋਂ ਇਹਦਾ ਵੀਡੀਓ ਦੇਖੋਗੇ, ਤੁਹਾਨੂੰ ਇਹ ਵਾਕਿਆ ਹੀ ਫੀਲ ਹੋਊਗਾ ਕਿ ਬਾਈ ਜੀ ਉਹੀ 40 ਸਾਲ ਪੁਰਾਣਾ ਉਹੀ ਹਰਦੀਪ ਸੁਣ ਰਹੇ ਹੋ। ਸੋ ਬਹੁਤ ਬਹੁਤ ਮੁਬਾਰਕਾਂ ਜੀ। ਮੈਂ ਤੇ ਇੱਕ ਸਵਾਲ ਹੀ ਕਰੂੰਗਾ, ਜਿਵੇਂ ਤੁਸੀਂ ਜੇ ਤੁਹਾਡੇ ਨਾਲ ਦੇ ਹੋਰ ਮਿੱਤਰ ਨੇ ਪੰਮੀ ਬਾਈ ਹੈ ਜਾਂ ਹੋਰ ਤੁਹਾਡੇ ਦੌਰ ਦੇ ਜਿਹੜੇ ਗਾਇਕ ਨੇ, ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਵੀ ਕਿਤੇ ਮੈਨੂੰ ਲੱਗਦਾ ਪੰਜਾਬ ਦੇ ਲੋਕਾਂ ਦਾ ਵੀ ਡਰੀਮ ਸੁਪਨਾ ਹੋਊਗਾ, ਸ਼ਾਇਦ ਤੁਹਾਡੇ ਮਨ 'ਚ ਵੀ ਕਿਤੇ ਹੋਵੇ, ਸ਼ਾਇਦ ਸ਼ਰਮਾ ਜੀ ਦੇ ਮਨ 'ਚ ਵੀ ਹੋਵੇ, ਸ਼ਾਇਦ ਔਜਲਾ ਵੀ ਸੋਚਦੇ ਹੋਣ ਵੀ ਤੁਸੀਂ ਕੋਈ 8-10 ਜਿਹੜੇ ਉਸ ਦੌਰ ਦੇ ਗਾਇਕ ਨੇ, ਕਿਤੇ 5-7 ਮਿੰਟ ਦਾ ਗਾਣਾ ਪੰਜਾਬ 'ਤੇ ਗਾਓ, ਪੰਜਾਬ ਪੰਜਾਬ ਦੀਆਂ ਖੁਸ਼ੀਆਂ ਦੀ ਗੱਲ ਹੋਵੇ, ਪੰਜਾਬ ਦੀਆਂ ਗਮੀਆਂ ਦੀ ਗੱਲ ਹੋਵੇ, ਨਵੀਂ ਪੀੜ੍ਹੀ ਕਿੱਧਰ ਜਾ ਰਹੀ ਹੈ ਉਹਨੂੰ ਸੇਧ ਦੇਣ ਦੀ ਗੱਲ ਹੋਵੇ। ਅਤੇ ਮੈਨੂੰ ਲੱਗਦਾ ਵੀ ਇਹ ਹਰਦੀਪ ਬਾਈ ਤੁਹਾਡੇ ਲਈ ਇੱਕ ਪੰਜਾਬ ਲਈ ਵੀ ਅਤੇ ਤੁਹਾਡੇ ਲਈ ਵੀ ਬਹੁਤ ਵੱਡਾ ਇੱਕ ਪਲੇਟਫਾਰਮ। ਤੁਹਾਡਾ ਤਰੋਚੋ ਭਾਅ ਜੀ ਕੁਐਸਚਨ ਬਹੁਤ ਵਧੀਆ, ਤੁਸੀਂ ਪੰਜਾਬੀ ਮਾਂ ਬੋਲੀ ਵਾਸਤੇ, ਮਾਂ ਬੋਲੀ ਵਾਸਤੇ ਜਿੰਨਾ ਲੜਾਈ ਤੁਸੀਂ ਚੰਡੀਗੜ੍ਹ 'ਚ ਲੜੀ ਹੈ, ਮੈਂ ਤੁਹਾਡਾ ਵੀ ਰਹਿਣੀ ਹਾਂ, ਪਰ ਜਿਹੜਾ ਤੁਸੀਂ ਅੱਜ ਮੀਡੀਆ ਸਾਹਮਣੇ ਕਿਹਾ ਕਿ ਮੈਂ ਕੋਸ਼ਿਸ਼ ਕਰਾਂਗਾ ਬੀਂਗ ਏ ਸਰਪੰਚ ਪੰਜਾਬੀ ਗਾਇਕੀ ਦਾ, ਕਿ ਆਪਾਂ ਜਿਹੜੇ ਲੇਜੈਂਡ ਕਲਾਕਾਰ ਨੇ ਆਪਣੇ ਪੁਰਾਣੇ, ਚੰਦਾ ਭਾਅ ਜੀ ਹੋ ਗਏ, ਗੁਰਦਾਸ ਭਾਅ ਜੀ ਹੋ ਗਏ, ਅਤੇ ਜਿਹਨਾਂ 'ਚ ਤੁਸੀਂ ਨਾਂ ਲੈ ਰਹੇ ਹੋ, ਉਪਰਾਲਾ ਕਰਾਂਗੇ ਇਹੋ ਜਿਹੇ ਲਿਖਾਰੀ ਤੋਂ ਗੀਤ ਲਿਖਾਈਏ, ਆ ਸੂਫੀ ਬਹੁਤ ਲਿਖਦੇ ਆ, ਅਤੇ ਕੋਈ ਲੈਣਾ ਇਹੋ ਜਿਹੇ ਬੰਦੇ ਲਗਾਈਏ ਜਿਹਨੂੰ ਪੰਜਾਬ ਦੀ ਸ਼ਾਂਤੀ, ਪੰਜਾਬ ਦੀ ਖੁਸ਼ਹਾਲੀ, ਪੰਜਾਬ ਨੂੰ ਫਿਰ ਉਸੇ ਪੰਜਾਬ 'ਤੇ ਲੈ ਕੇ ਖੇਤਾਂ 'ਚ ਖਾੜੇ ਲੱਗਣ, 2-2 ਕਿੱਲੇ ਬਰਸੀਂਦ ਵੱਢ ਕੇ ਜਦੋਂ ਖਾੜਾ ਲੱਗਦਾ ਸੀ ਤਾਂ ਬੜਾ ਚੰਗਾ ਲੱਗਦਾ ਸੀਗਾ।
ਤੇ ਉਹੀ ਪੰਜਾਬ ਨੂੰ ਫਿਰ ਮੋੜ ਕੇ ਉਸੇ ਪੰਜਾਬ ਤੇ ਲਿਆਈਏ ਤੇ ਉੱਥੇ ਫਿਰ ਜਾ ਕੇ ਫਿਰ ਕੋਕਾ ਸੁਣਾਈਏ ਗਾਣੇ ਦੀ ਉਡੀਕ ਕਰਾਂਗੇ ਜਲਦੀ ਜਲਦੀ ਜੇ ਮਹਾਰਾਜ ਮੇਰ ਕਰੇ ਆਪਾਂ 2023 ਚ ਇਸ ਗਾਣੇ ਨੂੰ ਆਪਾਂ ਸਾਰੇ ਸਾਰਾ ਪਰਿਵਾਰ ਤੁਹਾਡਾ ਸਹਿਯੋਗ ਆਇਆ ਚਾਹੀਦਾ ਕਿਉਂਕਿ ਜਿੰਨੇ ਹਰਦੀਪ ਨਾਲ ਕਲਾਕਾਰ ਨੇੜੇ ਹੁੰਦੇ ਤੁਹਾਡੇ ਮੀਡੀਆ ਨਾਲ ਤੁਸੀਂ ਸਾਰੇ ਨਾਲ ਪੁਰਾਣੇ ਭੁੱਲਰ ਸਾਹਿਬ ਹੋ ਗਏ ਤੁਸੀਂ ਹੋ ਗਏ ਉਹਦਾ ਸਭ ਹੋ ਗਏ ਸਾਰੇ ਪੁਰਾਣੇ ਜੱਸੀ ਹੋ ਗਏ ਸਾਰੇ ਪੁਰਾਣੇ ਉਹ ਟਾਈਮਾਂ ਦੇ ਜਿਹਨਾਂ 35-40 ਸਾਲ ਸਟਰਗਲ ਕੀਤੀ ਹੈ ਅੱਜ ਹਰਦੀਪ ਮੀਡੀਆ ਸਾਹਮਣੇ ਕਿਹਾ ਤਾਂ ਮੈਂ ਹੋਰ ਵੀ ਬੰਦੇ ਬੁਲਾ ਸਕਦਾ ਜਿਵੇਂ ਬਾਈਟਾ ਗੁਰਦਾਸਪੁਰ ਤੋਂ ਲੈ ਕੇ ਦਲੇਰ ਤੱਕ ਦੇ ਸਕਦੇ ਆ ਅਤੇ ਇੱਥੇ ਵੀ ਆ ਸਕਦੇ ਪਰ ਮੈਂ ਇਹ ਸੀ ਆਪਣਾ ਪਰਿਵਾਰ ਮੈਂ ਉਹ ਇਕੱਠੇ ਕਰਨੇ ਜਿਹਨਾਂ ਨੇ ਹਰਦੀਪ ਨੂੰ ਪੱਗ ਬੰਨ੍ਹਦੇ ਵੇਖਿਆ ਹਰਦੀਪ ਨੂੰ ਹਾਕੀ ਖੇਡਦੇ ਵੇਖਿਆ ਹਰਦੀਪ ਨਾਲ ਲੜਾਈਆਂ ਲੜੀਆਂ ਹਰਦੀਪ ਨਾਲ ਹਰਦੀਪ ਨੂੰ ਸੁਣਿਆ ਹਰਦੀਪ ਨੂੰ ਰਿਆਜ਼ ਕਰਦੇ ਵੇਖਿਆ ਮੈਂ ਕਿਹਾ ਵੀ ਉਹ ਪਰ ਇੱਕ ਸੱਦੇ 'ਤੇ ਅਸੀਂ 24 ਘੰਟੇ 'ਚ ਮੈਂ ਸਾਰੀ ਆਪਣੀ ਮੋਹਾਲੀ ਦੀ ਚੰਡੀਗੜ੍ਹ ਸਾਰੀ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਆਪਣੇ ਭਰਾਵਾਂ ਦਾ ਵੱਡਿਆਂ ਛੋਟਿਆਂ ਦਾ ਭਾਜੀ ਭੁਪਿੰਦਰ ਦਾ ਸਾਰਿਆਂ ਨੂੰ ਧੰਨਵਾਦੀ ਹਾਂ ਕਿ ਜਿਹਨਾਂ ਨੇ ਸੱਦੀ ਹੋਈ ਮਿੱਤਰਾਂ ਦੀ ਪਿਆਰ ਜੁੱਤੀ ਨਾ ਪਾਵਾਂ ਦੇਖੋ ਟਾਈਮ ਤੋਂ ਪਹਿਲੇ ਪਹਿਲਾ ਰਿਕਾਰਡ ਹੈ ਕਿ ਜੇ ਆਪਣੇ ਸਾਰੇ ਭਰਾਵਾਂ ਨੂੰ ਪੱਤਰਕਾਰਾਂ ਨੂੰ ਵੀ ਜੇ 11 ਸਵਾਰਿਆਂ ਕਿਹਾ ਸਾਰੇ 11 ਵਜੇ ਸਾਰਾ ਪਰਿਵਾਰ ਜਿਹੜੇ 35-40 ਬੰਦੇ ਇੱਥੇ ਸਾਰੇ ਹਾਜ਼ਰ ਸੀਗੇ ਮੈਂ ਬਹੁਤ ਰੈਡੀ ਹਾਂ ਕੋਈ ਕੁਐਸਚਨ ਕਿਸੇ ਆਪਣਾ ਪੁੱਛਣਾ ਤੇ ਜਗਤਾਰ ਜੀ ਮੈਂ ਤਾਂ ਕਹਿੰਦਾ ਕਿ ਤੁਸੀਂ ਪੰਜਾਬੀ ਸੱਭਿਆਚਾਰ ਦੇ ਕੋਕਾ ਜੀ ਯੈਸ ਸੱਭਿਆਚਾਰ ਦੇ ਬਹੁਤ ਸੋਹਣਾ ਕਮੈਂਟ ਹੈ ਦੇਖੋ ਹਰਦੀਪ ਬਾਈ ਜੀ ਤੇ ਮੈਂ ਇੱਕ ਵਿਅੰਗ ਕਰਦਾ ਹੁੰਦਾ ਇਹਨਾਂ ਦੇ ਹਾਲ ਜੀ ਕਰਦਾ ਹੁੰਦਾ ਕਿ ਬਾਈ ਜੀ ਨਾ ਕੁੜੀਆਂ ਦੇ ਕਾਲਜ 'ਚ ਭੱਲਾ ਜੀ ਮੈਂ ਇਹਨਾਂ ਦੀ ਗਾਇਕੀ ਸੀ ਸਾਡੀ ਕਮੇਟੀ ਸੀ ਲੁਧਿਆਣੇ ਰਾਮਗੜੀਆ ਕਾਲਜ 'ਚ ਉਹ ਪ੍ਰੋਫੈਸਰ ਲੱਗੀ ਸੀ ਅਤੇ ਉਹ ਕਿਤੇ ਨਾ ਭੱਜੀ ਭੱਜੀ ਬਹੁਤ ਫੈਨ ਸੀ ਬਾਈ ਜੀ ਦੀ ਉਹ ਮੈਡਮ ਆ ਕਹਿੰਦੀ ਬਾਈ ਜੀ ਮੈਂ ਗੱਲ ਪੁੱਛ ਰਹੀ ਹਾਂ ਪੱਤਰਕਾਰ ਬਣ ਗਈ ਉਹ ਕਹਿੰਦੇ ਪੁੱਛੋ ਮੈਡਮ ਕਹਿੰਦੇ ਮੈਂ 8ਵੀਂ 'ਚ ਪੜ੍ਹਦੀ ਹੁੰਦੀ ਸੀ ਜਦੋਂ ਤੁਹਾਨੂੰ ਮੈਂ ਗਾਣਾ ਦੇਖਿਆ ਟੀਵੀ 'ਤੇ ਜਲੰਧਰ ਤੋਂ ਮੁੜ ਕੇ ਮੈਂ 10ਵੀਂ 11ਵੀਂ ਪੜ੍ਹ ਗਈ ਫਿਰ ਤੁਸੀਂ ਗੀਤ ਕੱਢਿਆ ਫਿਰ ਕਹਿੰਦੀ ਮੈਂ ਹੁਣ ਕਾਲਜ ਪੜ੍ਹਾਉਣ ਲੱਗ ਗਈ ਤੁਸੀਂ ਉੱਦਾਂ ਦੇ ਪਏ ਆ ਵੀ ਤੁਹਾਡੇ ਨੂੰ ਚੇਂਜ ਨਹੀਂ ਜਿਵੇਂ ਬਾਈ ਸਿੱਖਣ ਦੀ ਗੱਲ ਕਹੀ ਆ ਅਤੇ ਹਰਦੀਪ ਬਾਈ ਕਹਿੰਦੇ ਵੀ ਸਹੀ ਜਵਾਬ ਦਿਓ ਮੈਡਮ ਜਵਾਬ ਪਤਾ ਕੀਤਾ ਕਹਿੰਦਾ ਮੈਡਮ ਪਾਸੇ ਆ ਮਾੜਾ ਜਿਹਾ ਰਾਜ ਇਹ ਆ ਜਿਹੜੀ ਡਾਈ ਮੈਂ ਉਹੀ ਡਾਈ ਹੁਣ ਲਾਉਣਾ ਹਾਸਾ ਖੇਡਾਂ ਬਹੁਤ ਜ਼ਰੂਰੀ ਹੈ ਭਾਈ ਐਂ ਕਹੋ ਨਾ ਜੜ ਤਾਂ ਕੋਕਾ ਅਸੀਂ ਇਕੱਠੇ ਤੋਂ ਉੱਥੇ ਵਰਲਡ ਟੂਰ ਆਏ ਆ ਇਹ ਉੱਥੇ ਵੀ ਐਂ ਕੋਕਾ ਜੜਦੇ ਆ ਇਹ ਕਦੇ ਤਾਂ ਵਾ ਸੰਦੂਰ ਭਾਜੀ ਦੇ ਜਿਹੜੇ ਇਸ ਵੇਲੇ ਦੁਨੀਆਂ ਨੇ ਬਹੁਤ ਵੱਡੇ ਗਾਇਕ ਸੀਗੇ ਤੇ ਪਰ ਹੋਰ ਕੋਈ ਮੇਰੇ ਭਰਾਵਾਂ ਨੇ ਅੱਜ ਦੇ ਨਵੇਂ ਗਾਇਕਾਂ ਵਾਸਤੇ ਕੀ ਕਹਿਣਾ ਚਾਹੋ ਅੱਜ ਦੇ ਨਵਾਂ ਗਾਣੇ ਰਾਣਾ ਜੀ ਇਹੀ ਮੈਂ ਕਹਿਣਾ ਚਾਹਾਂਗਾ ਸਭ ਤੋਂ ਪਹਿਲੋਂ ਤੇ ਕਰਮ ਕਰੋ ਬੜਾ ਮਹਿੰਗਾ ਸਿਸਟਮ ਹੋ ਗਿਆ ਅਤੇ ਆਪਣੇ ਮਾਂ ਪਿਓ ਦੇ ਪੈਸੇ ਨਾਲ ਖਰਾਬ ਕਰੋ ਕਿਸੇ ਚੰਗੇ ਉਸਤਾਦ ਤੋਂ ਕੋਲੋਂ ਸਿੱਖੋ ਅਸੀਂ 40 ਸਾਲ 'ਚ ਅੱਜ ਵੀ ਸਿੱਖ ਰਹੇ ਹਾਂ ਬ੍ਰੇਕਫਾਸਟ ਮੈਂ ਤਾਂ ਕਰਦਾ ਜੇ ਮੈਂ ਸੁਰ ਦੀ ਸਾਧਨਾ ਜੇ ਕਰਾਂਗਾ ਫਿਰ ਉਹਦੇ ਬਾਅਦ ਮੇਰਾ ਦਿਨ ਪੂਰਾ ਹੋ ਰਿਹਾ ਜਦੋਂ ਕਿਸੇ ਉਸਤਾਦ ਦੇ ਚੰਡੇ ਆਵਾਂਗੇ ਜਿਵੇਂ ਭਲਵਾਨ ਆ ਜੋ ਘਰੇ ਮਿਹਨਤ ਕਰਕੇ ਆਉਂਦਾ ਅਤੇ ਆਪਾਂ ਡੰਗਲ ਵੇਖਣ ਜਾਂਦੇ ਹਾਂ ਉਹਦਾ ਖਾਰਾ ਵੇਖਣ ਜਾਂਦੇ ਹਾਂ 2 ਮਾਰ ਜੇ ਠਿੱਬੀ ਮਾਰਦਾ ਆਪਾਂ ਕਹਿੰਦੇ ਵੀ ਸਵਾਦ ਲਿਆਤਾ ਵੀ ਮਿਹਨਤ ਕਰਕੇ ਆਇਆ ਵਿਆ ਇਤਨੇ ਜਿਹੜੇ ਗੋਈਆ ਕਿ ਜੋ ਸਟੇਜਾਂ 'ਤੇ ਆਏਗਾ ਜਦੋਂ ਆਪਣੇ ਕੋਲ ਸੁਰ ਲਾਏਗਾ ਅੰਗ ਲਾਏਗਾ ਉਹ ਕਹਿੰਦਾ ਵੀ ਮਿਹਨਤ ਬੋਲਦੀ ਹੈ ਕੋਈ ਵੀ ਕਿੱਤਾ ਲਾ ਲਓ ਪੱਤਰਕਾਰੀ ਲਾ ਲਓ ਤੁਸੀਂ ਅਫਸਰ ਬਣ ਜਾਂਦੇ ਹੋ ਤੁਹਾਡੀ ਕਲਮ ਚੱਲਦੀ ਹੈ ਰਾਈਟਿੰਗ ਲਿਖਾਰੀ ਲਾ ਲਓ ਇਹ ਇਬਾਦਤ ਕਰ ਇਬਾਦਤ ਕਰਨ ਨਾਲ ਗੱਲ ਬਣਦੀ ਹੈ ਕਿਸੇ ਦੀ ਅੱਜ ਬਣਦੀ ਪਰ ਕੱਲ੍ਹ ਬਣਦੀ ਹੈ ਸੱਚੇ ਪਾਤਸ਼ਾਹ ਨੇ ਗੱਲ ਤੁਹਾਡੀ ਇੱਕ ਵਾਰੀ ਤੁਹਾਨੂੰ ਮੌਕਾ ਜਿਹੜੇ ਵੀ ਕਿੱਤੇ 'ਚ ਹੈਗੇ ਉਹ ਦੇਣਾ ਅਤੇ ਉਹ ਤੋਂ ਬਾਅਦ ਸਾਹਮਣਾ ਦਸਤਾਰ ਨੂੰ ਸਾਹਮਣਾ ਆਪਣੀ ਕਲਾ ਨੂੰ ਸਾਹਮਣਾ ਇਹ ਤੁਹਾਡੇ ਹੱਥ ਹੈ ਠੀਕ ਹੈ ਜੀ ਥੈਂਕ ਯੂ ਵੈਰੀ ਮਚ